ਸਰਗ ਮਹੱਲਾ ਪੰਜਵਾ ਹਰ ਹਰੀ ਹਰ ਮੁਖੁ ਬੋਲ ਹਰ ਹਰੀ ਮਨ ਧਾਰੇ ਰਹਾਉ ਸਰਵਨ ਸੁਨਨ ਭਗਤ ਕਰਨ ਅਨਕ ਪਾਤਕੁ ਪੁਨਹਿ ਚਰਨ ਸਰਨ ਪਰਨ ਸਾਧੂ ਆਨ ਬਾਨ ਵਿਸਾਰੀ ਹਰ ਚਰਨ ਪ੍ਰੀਤ ਨੀਤ ਨੀਤ ਪਾਵਨਾਮ ਹੈ ਮਹਾ ਪੁਨੀਤ ਸੇਵਕ ਪੈ ਦੂਰ ਕਰਨ ਕਲਮਲ ਦੋਖ ਜਾਰੇ ਕਹਿਤ ਮੁਕਤ ਸੁਨਤ ਮੁਕਤ ਰਹਤ ਜਨਮ ਰਹਤੇ RAM RAM ਸਾਰ ਭੂਤ ਨਾਨਕ ਤਤ ਵਿਚਾਰੇ ਸਰਗ ਮਹੱਲਾ ਪੰਜਵਾ ਨਾਮ ਭਗਤ 마ਗ ਸੰਤ त्याग सगल कामि रहाऊ प्रीत लाए हर त्याए गुण गोविंद सदा गाय हर जन की रेन बांश दैन हार स्वामी सर्व कुशल सुख बिसराम आनदा आनंद नाम जम की कश ना हे त्रास सिमर अंतर जामी एक शरण गोविंद चरण ਸੰਸਾਰ ਸਗਲ ਤਾਪ ਹਰਨ ਨਾਭ ਰੂਪ ਸਾਧ ਸੰਗ ਨਾਨਕ ਪਾਰ ਗਰਮੀ Sarg mahalla 5va gon lal gaavo gur dekhi panchati ek chuta jao sad sang pag rao rao ਦ੍ਰਿਸਟੋ ਕਾਸ਼ ਸੰਗ ਨ ਜਾਏ ਮਾਨ ਤਿਆਗ 모ਹਾ ਏਕੈ ਹਰ ਪ੍ਰੀਤ ਲਾਏ ਮਿਲ ਸਾਧ ਸੰਗ ਸੋਹਾ ਪਾਇਉ ਹੈ ਗੁਣ ਨਿਧਾਨ ਸਗਲ ਆਸ ਪੂਰੀ ਨਾਨਕ ਮਨ ਆਨੰਦ ਭਏ ਗੁਰ ਬਖਮ ਗਾਰ ਤੋਰੀ ਸਰਗ ਮਹੱਲਾ ਪੰਜਵਾ ਮਨ ਬੇਰਾਗੈ ਕੀ ਕੋਜਤੀ ਦਰਸਾਰ ਰਹਾਉ ਸਾਧੂ ਸੰਤਨ ਸੇਵਕੈ ਪ੍ਰਿਯੋਹੀ ਰਹਿ ਧਾਇਓ ਆਨੰਦ ਰੂਪੀ ਪੇਖਕੈ ਹਉ ਮਹਿਲ ਪਾਵੋਗੀ ਕਾਮ ਕਰੀ ਸਭ ਤਿਆਗ ਕੈ ਹਉ ਸਰਣ ਪਰੋਗੀ ਨਾਨਕ ਸੁਆਮੀ ਗੁਰ ਮਿਲੇ ਨਾਨਕ ਸੁਆਮੀ ਗੁਰ ਮਿਲੇ ਹਉ ਗੁਰ ਮਨਾਵੋਗੀ ਸਾਰਗ ਮਹੱਲਾ 5ਵਾਂ ਐਸੀ ਹੋਏ ਪਰੀ ਜਾਣ ਤੇ ਦਯਾਰ ਰਹਾਉ ਮਾਤਰ ਪਿਤਰ ਤਿਆਗ ਕੈ ਮਨ ਸੰਤਨ ਪਾਹਿ ਬੇਚਾਯੋ ਜਾਤ ਜਨਮ ਕੁਲ ਖੋਈਐ ਹਉ ਗਾਵੋ ਹਰਿ ਹਰੀ ਲੋਕ ਕੁਟੰਬ ਤੇ ਟੂਟੀਐ ਪ੍ਰਭ ਕਿਰਤ ਕਿਰਤ ਕਰੀ ਗੁਰ ਮੋਕੋ ਉਪਦੇਸਿਆ ਨਾਨਕ ਸੇਵ ਏਕ ਹਰੀ ਸਰਗ ਮਹੱਲਾ ਪੰਜਵਾ ਲਾਲ ਲਾਲ ਮੋਹਨ ਗੋਪਾਲ ਤੂ ਕੀਟ ਹਸਤ ਪਾ ਖਾਣ ਜੰਤ ਸਰਬ ਮੈਂ ਪ੍ਰਤਪਾਲ ਤੂ ਰਹਾ ਨਹਿ ਦੂਰ ਪੂਰ ਹਜੂਰ ਸੰਗੇ ਸੁੰਦਰ ਰਸਾਲ ਤੂ ਨਹਿ ਬਰਨ ਬਰਨ ਨਹਿ ਕੁਲ ਹੈ ਕੋਲ ਨਾਨਕ ਪ੍ਰਭ ਕਿਰਪਾਲ ਤੂ ਸਾਰਗ ਮਹੱਲਾ ਪੰਜਵਾ ਕਰਤ keel ਬਿਖੈ ਮੇਲ ਚੰਦਰ ਸੂਰ ਮੋਹੇ ਉਪਜਤਾ ਵਿਕਾਰ ਦੁੰਦਰ ਨੌਪਰੀ ਚਨੰਤਕਾਰ ਸੁੰਦਰ ਅਨੇਗ ਭਾਉ ਕਰਤ ਫਿਰਤ ਬਿਨ ਗੋਪਾਲ ਤੋਹੇ 라ਉ ਤīn ਭੌਨੇ ਲਪਟਾਇ ਰਹੀ ਕਾਚ ਕਰਮਨ ਜਾਤ ਸਹੀ ਉਨਮਤ ਅੰਧ ਧੰਦ ਰਚਤ ਜੈਸੇ ਮਹਾਸਾਗਰ ਹੋਹਿ ਉਦਰੇ ਹਰਿ ਸੰਤ ਦਾਸ ਕਾਟ ਦੀਨੀ ਜਮ ਕੀ ਫਾਸ ਪਤਤ ਪਾਵਨ ਨਾਮ ਜਾਗੋ ਸਿਮਰ ਨਾਨਕ ਓਹਿ ਇਕ ਓਅੰਕਾਰ ਸਤਿਗੁਰ ਪ੍ਰਸਾਦਿ ਰਾਗ ਸਾਰੰਗ ਮਹੱਲਾ ਨਾਵਾ ਹਰ ਬਿਨ ਤੇਰੋ ਕੋ ਨ ਸਹਾਈ ਕਾਂ ਕੀ ਮਾਤ ਪਿਤਾ ਸਤ ਬਨਤਾ ਕੋ ਕਾਹੂ ਕੋ ਭਾਈ ਰਹਾਉ ਧਨ ਧਰਨੀ ਅਰ ਸੰਪਤ ਸਗਰੀ ਜੋ ਮਾਨਿਓ ਅਪਨਾਈ ਤਨ ਝੂਟੈ ਕਛ ਸੰਗ ਨ ਚਾਲੈ ਕਹਾ ਤਾਹੀ ਲਪਟਾਈ ਦੀਨ ਦਇਆਲ ਸਦਾ ਦੁਖ ਪੰਜਨ ਤਾਸਿ ਰੋਚਨਾ ਬਡਾਈ ਨਾਨਕ ਕਹਿਤ ਜਗਤ ਸਭ ਮਿਥਿਆ ਜਿਉ ਸੁਪਨਾ ਰਹਿ ਨਾਈ ਸਰੰਗ ਮਹੱਲਾ ਨਾਵਾ ਕਹਾ ਮਨ ਵਿਖਿਆ ਸਿਉ ਲਪਟਾਈ ਯਾ ਜਗ ਮੈਂ ਕੋ ਰਹਿਨ ਨ ਪਾਵੇ ਇਕ ਆਵਹਿ ਇਕ ਜਾਹੀ ਰਹਾਉ ਕਾਂ ਕੋ ਤਨ ਧਨ ਸੰਪਤ ਕਾਂ ਕੀ ਕਾ ਸਿਉ ਨੇਹ ਲਗਾਹੀ ਜੋ ਦਿਸੈ ਸੋ ਸਗਲ ਬਿਨਾਸੈ ਜਿਉ ਬਾਦਰ ਕੀ ਸ਼ਾਹੀ ਤਜ ਅਭਿਮਾਨ ਸਰਣ ਸੰਤਨ ਗੋ ਤਾਜੇ ਅਭਿਮਾਨ ਸਰਣ ਸੰਤਨ ਗੋ ਮੁਕਤ ਹੋ ਹੋ ਸ਼ਿਨ ਮਾਹੀ ਜਨ ਨਾਨਕ ਭਗਵੰਤ ਭਜਨ ਬਿਨ ਸੁਖ ਸੁਪਨੇ ਪੀ ਨਾਹੀ ਸਾਰਗ ਮਹੱਲਾ ਨਾਵਾ ਕਹਾ ਨਰ ਆਪਣੋ ਜਨਮ ਗਵਾਵੇ ਮਾਇਆ ਮਦ ਬਿਖਿਆ ਰਸ ਰਚਿਓ RAM ਸਰਨ ਨਹੀਂ ਆਵੇ rau ਇਹੋ ਸੰਸਾਰ ਸਗਲ ਹੈ ਸੁਪਨੋ ਦੇਖ ਕਹਾਂ ਲੋਭਾਵੇ ਜੋ ਉਪਜੈ ਸੋ ਸਗਲ ਬਿਨਾਸੈ ਰਹਿਨ ਨਾ ਕੋ ਊ ਪਾਵੇ ਮਿੱਥਿਆ ਤਨ ਸਾਚੂ ਕਰ ਮੰਨਿਓ ਇਹ ਵਿਦ ਆਪ ਬੰਧਾਵੇ ਜਨ ਨਾਨਕ ਸੋਉ ਜਗ ਮੁਕਤਾ RAM ਭਜਨ ਚਿਤ ਲਾਵੇ ਸਾਰੰਗ ਮਹੱਲਾ ਨਾਵਾ ਮਨ ਕਰ ਕਬ ਹੂ ਨ ਹਰ ਗੁਣ ਗਾਇਓ ਬਿਖਿਆਸਕਤ ਰਹਿਓ ਨਿਸਬਸਰ ਕੀਨੋ ਆਪਣੋ ਭਾਇਓ ਰਹਾਉ గోరే ఉపదేశ ਸੁਨਿਓ ਨਹਿ ਕਾਨਨ ਪਰਦਾ ਰਾਲ ਪਟਾਇਓ ਪਰ ਨਿੰਦਾ ਕਾਰਨ ਬਹੁਤਾਵਤ ਸਮਝਿਓ ਨਹਿ ਸਮਝਾਇਓ ਕਹਾ ਕਹੋ ਮੈਂ ਆਪਣੀ ਕਰਨੀ ਜਿਹੇ ਬਿਦ ਜਨਮ ਗਵਾਇਓ ਕਹਿ ਨਾਨਕ ਸਭ ਔਗਨ ਮੋ ਮੈਂ ਰਾਖਲੇ ਹੋ ਸਰਨਾਇਓ ਸਾਰਗ ਰਾਗ ਸਾਰਗ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਰ ਬਿਨ ਕਿਉ ਜੀਵਾ ਮੇਰੀ ਮਾਈ ਮੈਂ ਜੈ ਜਗ ਦੀਸ ਤੇਰਾ ਜਸ ਜਾਜੋ ਮੈਂ ਹਰ ਬਿਨ ਰਹਿਨ ਨ ਜਾਈ ਰਹਾ ਹਰ ਕੀ ਪਿਆਸ ਪਿਆਸੀ ਕਾਮਨ ਦੇਖੋ ਰੈਨ ਸਬਾਈ ਸ੍ਰੀ ਤਰਨਾਥ ਮੇਰਾ ਮਨ ਲੀਨਾ ਪ੍ਰਭ ਜਾਣੈ ਪੀਰ ਪਰਾਈ ਗਨਤ ਸਰੀਰ ਪੀਰ ਹੈ ਹਰ ਬਿਨ ਗੁਰਬਿਦੀ ਹਰ ਪਾਈ ਹੋ ਹੋ ਦਇਆਲ ਕਿਰਪਾ ਕਰ ਹਰ ਜੀਓ ਹਰ ਸਿਓ ਰਹਾ ਸਮਾਈ ਐਸੀ ਰਵਤ ਰਵੋ ਮਨ ਮੇਰੇ ਹਰ ਚਰਣੀ ਚਿਤ ਲਾਈ ਬਿਸਮ ਭਏ ਗੁਣ ਗਾਏ ਮਨੋਹਰ ਨਿਰਭਉ ਸਹਿਜ ਸਮਾਈ ਹਿਰਦੈ ਨਾਮ ਸਦਾ ਤੁਨ ਨਿਚਲ ਘਟੈ ਨ ਕੀਮਤ ਪਾਈ ਬਿਨ ਨਾਵੇ ਸਭ ਕੋਈ ਨਿਰਧਨ ਸਤਗੁਰੂ ਪੂਜ ਬੁਝਾਈ ਪ੍ਰੀਤਮ ਪ੍ਰਾਨ ਭਏ ਸੁਨ ਸਜਨੀ ਪ੍ਰੀਤਮ ਪ੍ਰਾਨ ਭਏ ਸੁਨ ਸਜਨੀ ਦੂਤ ਮੋਏ ਬਿਕਖਾਈ ਜਬ ਕੀ ਉਪਜੀ ਤਬ ਕੀ ਤੈਸੀ ਰੰਗਲ ਭਈ ਮਨ ਭਾਈ ਸਹਜ ਸਮਾਦ ਸਦਾ ਲਿਵ ਹਰਸਿਓ ਜੀਵਾ ਹਰ ਗੁਣ ਗਾਈ ਗੁਰ ਕੈ ਸ਼ਬਦ ਰਤਾ ਬੈ ਰਾਗੀ ਨਿਜ ਘਰ ਤਾੜੀ ਲਾਈ ਸੋਦ ਰਸ ਨਾਮ ਮਹਾਰਸ ਮੀਠਾ ਨਿਜ ਘਰ ਤਤ ਗੁਸਾਈ ਜਹਿ ਹੀ ਮਨ ਜਹਿ ਹੀ ਤੈ ਰਖਿਆ ਐਸੀ ਗੁਰਮਤ ਪਾਈ ਸਨਕ ਸਨਾਦ ਬ੍ਰਹਮਾਦ ਇੰਦਰਾਦਿਕ ਭਗਤ ਰਤੇ ਬਨ ਆਈ ਨਾਨਕ ਹਰ ਬਿਨ ਕਰੀ ਨਾ ਜੀਵਾ ਹਰ ਕਾ ਨਾਮ ਵਡਾਈ Sarg mahalla pehla har bin kyoti reh man mera ਕੋਟ ਕਲਪ ਕੇ ਦੁਖ ਬਿਨਾਸਨ ਸਾਚ ਦਿਰੜਾਈ ਨਬੀਰਾ ਰਹਾਉ ਕ੍ਰੋਧ ਨਿਵਾਰ ਜਲੇ ਹੋ ਮਮਤਾ ਪ੍ਰੀਮ ਸਦਾ ਨੌਰੰਗੀ ਅਨਭਾਉ ਬਿਸਰ ਗਏ ਪ੍ਰਭ ਜਾਚਿਆ ਹਰ ਨਿਰਮਾਇਲ ਸੰਗੀ ਚੰਚਲ ਮਤ ਭਉ ਭੰਜਨ ਪਾਇਆ ਇਕ ਸ਼ਬਦ ਲਿਵ ਲਾਗੀ ਹਰ ਰਸ ਚਾਖ ਤ੍ਰਿਕਾ ਨਿਵਾਰੀ ਹਰ ਮੇਲ ਲਏ ਬੜ ਭਾਗੀ ਅਪਰਤ ਸਿੰਜ ਭਏ ਸੋ ਭਰ ਸਰ ਗੁਰਮਤਿ ਸਾਚ ਨਿਹਾਲਾ ਮਨ ਰਤਨਾ ਮਰਤੇ ਨੇ ਕੇਵਲ ਆਦ ਜੁਗਾਦ ਦਇਆਲਾ ਮੋਹਨ ਮੋਹ ਲੀਆ ਮਨ ਮੇਰਾ ਮੋਹਨ ਮੋਹ ਲੀਆ ਮਨ ਮੂਰਾ ਵੱਡੇ ਭਾਗ ਲਿਵ ਲਾਗੀ ਸਾਚ ਵਿਚਾਰ ਕਿਲ ਵਿਖ ਦੁਖ ਕਾਟੇ ਮਨ ਨਿਰਮਲ ਅਨਰਾਗੀ ਗਹਿਰ ਗੰਭੀਰ ਸਾਗਰ ਰਤਨਾਗਰ ਅਵਰ ਨਹੀਂ ਆਨ ਪੂਜਾ ਸ਼ਬਦ ਵਿਚਾਰ ਭਰਮ ਪਉ ਪੰਜਨ ਅਵਰ ਨ ਜਾਣਿਆ ਦੂਜਾ ਮਨੁਆ ਮਾਰ ਨਿਰਮਲ ਪਦ ਜੀਨਿਆ ਹਰ ਰਸ ਰਤੇ ਅਦਕਾਈ ਇਕਿਸ ਬਿਨ ਮੈਂ ਅਵਰ ਨਾ ਜਾਨਾ ਸਤਗੁਰੂ ਬੂਝ ਬੁਝਾਈ ਅਗਮ ਅਗੋਚਰ ਅਨਾਥ ਅਜੋਨੀ ਗੁਰ ਮਤ ਏਕੋ ਜਾਨਿਆ ਸੋ ਭਰ ਭਰੀ ਨਾਹੀ ਚਿਤ ਡੋਲੇ ਮਾਨਹੀ ਤੇ ਮਨ ਮੰਨਿਆ ਗੁਰ ਪ੍ਰਸਾਦੀ ਅਕਥੋ ਕਥਿਐ ਕਹੋ ਕਹਾਵੇ ਸੋਈ ਨਾਨਕ ਦੀਨ ਦਇਆਲ ਹਮਾਰੇ ਅਵਰ ਨਾ ਜਾਨਿਆ ਕੋਈ ਸਰਗ ਮਹੱਲਾ ਤੀਜਾ ਅਸ਼ਟਪਦੀਆ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਮਨ ਮੇਰੇ ਹਰ ਕੈ ਨਾਮ ਵਡਾਈ ਹਰ ਬਿਨ ਅਵਰ ਨ ਜਾਣਾ ਕੋਈ ਹਰ ਕੈ ਨਾਮ ਮੁਕਤ ਗਤ ਪਾਈ ਰਹਾਉ ਸ਼ਬਦ ਪਉ ਪੰਜਨ ਜਮਕਾਲ ਨਖੰਝਨ ਹਰ ਸੇਤੀ ਲਵਲਾਈ ਹਰ ਸੁਖ ਦਾਤਾ ਗੁਰਮਖ ਜਾਤਾ ਸਹਜੇ ਰਹਿ ਆ ਸਮਾਈ ਭਗਤਾ ਕਾ ਭੋਜਨ ਹਰ ਨਾਮ ਨਿਰੰਜਨ ਪੈਨਣ ਭਗਤ ਬਡਾਈ ਨਿਜ ਘਰ ਵਾਸਾ ਸਦਾ ਹਰ ਸੇਵਨ ਹਰ ਦਰ ਸੋਭਾ ਪਾਈ ਮਨ ਮੁਖ ਬੋਧ ਕਾਚੀ ਮਨੁਆ ਡੋਲੇ ਅਕਥ ਨਕਥੈ ਕਹਾਣੀ ਗੁਰਮਤਿ ਨੇਹ ਚਲ ਹਰ ਮਨ ਵਸਿਆ ਅੰਮ੍ਰਿਤ ਸਾਚੀ ਬਾਣੀ ਮਨਕੇ ਤਰੰਗ ਸਬਦ ਨਿਵਾਰੇ ਰਸਨਾ ਸਹਿਜ ਸੁਭਾਈ ਸਤਗੁਰ ਮਿਲ ਰਹੀਐ ਸਦ ਆਪਣੇ ਜਿਨ ਹਰ ਸੇਤੀ ਲੇਵ ਲਾਈ ਮਨ ਸ਼ਬਦ ਮਰੈ ਤਾ ਮੁਕਤੋ ਹੋਵੈ ਹਰ ਚਰਣੀ ਚਿਤ ਲਾਈ ਹਰ ਸਰ ਸਾਗਰ ਸਦਾ ਜਲ ਨਿਰਮਲ ਨਹਾਵੇ ਸਹਿਜ ਸੁਭਾਈ ਸ਼ਬਦ ਵਿਚਾਰ ਸਦਾ ਰੰਗ ਰਾਤੇ ਹੋ ਮੈਂ ਤ੍ਰਿਸਨਾ ਮਾਰੀ ਅੰਤਰ ਨੇ ਕੇਵਲ ਹਰ ਰਵਿਆ ਸਭ ਆਤਮ ਰਾਮ ਮੁਰਾਰੀ ਸੇਵਕ ਸੇਵ ਰਹੇ ਸਚ ਰਾਤੇ ਜੋ ਤੇਰੇ ਮਨ ਭਾਣੇ ਤੁਬਦਾ ਮਹਿਲ ਨ ਪਾਵੇ ਜਗ ਝੂਠੀ ਗੁਣ ਅਵਗਣ ਨ ਪਛਾਣੇ ਆਪੇ ਮੇਲ ਲਏ ਅਕਥ ਕਥੀਐ ਸੱਚ ਸਬਦ ਸੱਚ ਬਾਣੀ ਨਾਨਕ ਸਾਚੇ ਸੱਚ ਸਮਾਣੀ ਹਰਿ ਕਾ ਨਾਮ ਵਖਾਣੀ ਸਾਰਗ ਮਹੱਲਾ ਤੀਜਾ ਮਨ ਮੇਰੇ ਹਰਿ ਕਾ ਨਾਮ ਅਤ ਮੀਠਾ ਜਨਮ ਜਨਮ ਕੇ ਕਿਲ ਵਿਖ ਪਉ ਪੰਜਨ ਗੁਰਮੁਖ ਏਕੋ ਡੀਠਾ ਰਹਾਉ ਕੋਟ ਕੋਟ ਅੰਤਰ ਕੇ ਪਾਪ ਬਿਨਾਸਨ ਹਰ ਸਾਚਾ ਮਨ ਭਾਇਆ ਹਰ ਬਿਨ ਅਵਰ ਨ ਸੂਜੈ ਦੂਜਾ ਸਤ ਗੁਰ ਏਕ 부ਝਾਇਆ ਪ੍ਰੇਮ ਪਦਾਰਥ ਜਿਨ ਘਟ ਵਸਿਆ ਸਹਿਜ ਰਹੇ ਸਮਾਈ ਸਬਦ ਰਤੇ ਸੇ ਰੰਗ ਚਲੂਲੇ ਰਾਤੀ ਸਹਿਜ ਸੁਭਾਈ ਰਸਨਾ ਸਬਦ ਵਿਚਾਰ ਰਸ ਰਾਤੀ ਲਾਲ ਭਈ ਰੰਗ ਲਾਈ RAM ਨਾਮ ਨੇ ਕੇਵਲ ਜਾਣਿਆ ਮਨ ਤ੍ਰਿਪਤੇ ਆ ਸਾਤ ਆਈ ਪੰਡਿਤ ਪੜ ਪੜ ਮੋਨੀ ਸਭ ਥਾਗੀ ਪਰਮ ਭੀਖ ਤੱਕੇ ਭੀਖ ਧਾਰੀ ਗੁਰਪ੍ਰਸਾਦ ਨਿਰੰਜਨ ਪਾਇਆ ਸਾਚੈ ਸ਼ਬਦ ਵਿਚਾਰੀ ਆਵਾ ਗਾਉਣ ਨਿਵਾਰ ਸਚ ਰਾਤੇ ਸਾਚ ਸ਼ਬਦ ਮਨ ਪਾਇਆ ਸਤਿਗੁਰ ਸੇਵ ਸਦਾ ਸੁਖ ਪਾਈਐ ਜਿਨ ਵਿੱਚ ਹੋ ਆਪ ਗਵਾਇਆ ਸਾਚੈ ਸ਼ਬਦ ਸਹਿਜ ਧੁਨ ਉਪਜੈ ਮਨ ਸਾਚੈ ਲਿਵ ਲਾਈ ਅਗਮ ਅਗੋਚਰ ਨਾਮ ਨਿਰੰਜਨ ਗੁਰਮਖ ਮੰਨ ਵਸਾਈ ਇਕਸ ਮਹਿ ਸਭ ਜਗ ਤੋ ਵਰਤੈ ਵਿਰਲਾ ਏਕ ਪਛਾਨੈ ਸਬਦ ਮਰੈ ਤਾ ਸਭ ਕਿਛ ਸੂਜੈ ਅਨ ਦਿਨ ਏਕੋ ਜਾਣੈ ਜਿਸਨੋ ਨਦਰ ਕਰੇ ਸੋਈ ਜਨ ਬੂਝੈ ਹੋਰ ਕਹਿਣਾ ਕਥਨ ਨ ਜਾਈ ਨਾਨਕ ਨਾਮ ਰਤੇ ਸਦਾ ਬੈਰਾਗੀ ਏਕ ਸਬਦ ਲਿਵਲਾਈ ਸਾਰਗ ਮਹੱਲਾ 5ਵਾਂ ਸਾਰਗ ਮਹੱਲਾ ਤੀਜਾ ਮਨ ਮੇਰੇ ਹਰ ਕੀ ਅਕਤ ਕਹਾਣੀ ਹਰ ਨਦਰ ਕਰੇ ਸੋਈ ਜਨ ਪਾਏ ਗੁਰਮੁਖ ਵਿਰਲੈ ਜਾਣੀ ਰਹਾਉ ਹਰ ਗਹਿਰ ਗੰਭੀਰ ਗੁਣੀ ਗਹਿਿਰ ਗੌਰ ਕੈ ਸਬਦ ਪਛਾਨਿਆ ਬਹੁ ਵਿਦ ਕਰਮ ਕਰੇ ਭਾਏ ਦੂਜੈ ਬਿਨ ਸਬਦੈ ਬਹੁ ਰਾਨਿਆ ਹਰ ਨਾਮ ਨਹਾਵੇ ਸੋਈ ਜਨ ਨਿਰਮਲ ਫਿਰ ਮੈਲਾ ਮੂਲ ਨ ਹੋਈ ਨਾਮ ਬਿਨਾ ਸਭ ਜਗ ਹੈ ਮੈਲਾ ਦੂਜੈ ਪਰਮ ਪਤਖੋਈ ਕਿਆ ਡ੍ਰਿੜਾ ਕਿਆ ਸੰਗ ਰਹਿ ਤਿਆਗੀ ਮੈਂ ਤਾ ਬੂਜ ਨ ਪਾਈ ਹੋ ਹੋਏ ਦਇਆਲ ਕਿਰਪਾ ਕਰ ਹਰ ਜੀਓ ਨਾਮੋ ਹੋਏ ਸਖਾਈ ਸੱਚਾ ਸੱਚ ਦਾਤਾ ਕਰਮ ਵਿਧਾਤਾ ਜਿਸ ਭਾਵੈ ਤਿਸ ਨਾਏ ਲਾਏ ਗੁਰੂ ਦਵਾਰੈ ਸੋਈ ਪੂਜੈ ਜਿਸਨੂੰ ਆਪ 부ਝਾਏ ਦੇਖ ਬਿਸਮਾਦ ਇਹੋ ਮਨ ਨਹੀਂ ਚੇਤੇ ਆਵਾ ਗੌਣ ਸੰਸਾਰਾ ਸਤਗੁਰ ਸੇਵੇ ਸੋਈ 부ਝੈ ਪਾਈ ਮੋਖ ਦਵਾਰਾ ਜਿਨ ਦਰਸਿ ਜੈ ਸੇ ਕਦੇ ਨ ਵਿਗਾੜੈ ਸਤਗੁਰ ਬੂਝ 부ਝਾਈ ਸੱਚ ਸੰਜਮ ਕਰਨੀ ਕਿਰਤ ਕਮਾਵੇ ਆਵਣ ਜਾਣ ਰਹਾਈ ਸੇ ਦਰ ਸਾਚੈ ਸਾਚ ਕਮਾਵਹਿ ਜਿਨ ਗੁਰਮੁਖ ਸਾਚ ਆਧਾਰਾ ਮਨ ਮੁਖ ਦੂਜੈ ਪਰਮ ਭੁਲਾਈ ਨਾ ਬੂਝੈ ਵਿਚਾਰਾ ਆਪੇ ਗੁਰਮਖ ਆਪੇ ਦੇਵੈ ਆਪੇ ਕਰ ਕਰ ਵੇਖੈ ਨਾਨਕ ਸੇ ਜਨ ਥਾਈ ਪਈ ਹੈ ਜਿਨ ਕੀ ਪਤ ਪਾਵੈ ਲੇਖੈ ਸਾਰਗ ਮਹੱਲਾ 5 ਅਸਤ ਪਦੀਆਂ ਘਰ ਪਹਿਲਾ ਇਕ ਓਅੰਕਾਰ ਸਤਿਗੁਰ ਪ੍ਰਸਾਦ ਗੁਸਾਈ ਪ੍ਰਤਾਪ ਤੁਹਾਰੋ ਡੀਟਾ ਕਰਨ ਕਰਾਮਨ ਉਪਾਏ ਸਮਾਵਨ ਸਗਲ ਛਤਰ ਪਤ ਬੀਠਾ ਰਹਾਉ ਰਾਣਾ ਰਾਉ ਰਾਜ ਭੈ ਰੰਕਾ ਓਨ ਝੂਠੇ ਕਹਿਣ ਕਹਾਇਓ ਹਮਰਾ ਰਾਜਨ ਸਦਾ ਸਲਾਮਤ ਤਾ ਕੋ ਸਗਲ ਕਟਾ ਜਸ ਗਾਇਓ ਉਪਮਾ ਸਨੋ ਰਾਜਨ ਕੀ ਸੰਤੋ ਕਹਿਤ ਜੀਤ ਪਾਹੁਚਾ ਬੇਸਮਾਰ ਵਡ ਸਹਾ ਦਾ ਤਾਰਾ ਉਚੇ ਹੀਤੇ ਉਚਾ ਪਵਨ ਪਰਉਯੋ ਸਗਲ ਆਕਾਰਾਂ ਪਾਵਕ ਕਾ ਸਠ ਸੰਗੀ ਨੀਰ ਤਰਣ ਕਰ ਰਾਕੇ ਇਕਤ ਕੋਈ ਨ ਕਿਸਹੀ ਸੰਗੇ ਘਟ ਘਟ ਕਥਾ ਰਾਜਨ ਕੀ ਚਾਲੈ ਘਰ ਘਰ ਤੁਝ ਹੈ ਉਮਾ ਜੀ ਜੰਤ ਸਭ ਪਾਛੈ ਕਰਿਆ ਪ੍ਰਥਮੇ ਰਿਜਕ ਸਮਾਹ ਜੋ ਕਿਸ ਕਰਣਾ ਸੋ ਆਪੇ ਕਰਣਾ ਮਸਲਤ ਕਾਹੂ ਦੀਨੀ ਅਨਕ ਯਤਨ ਕਰ ਕਰਹਿ ਦਿਖਾਈ ਸਾਚੀ ਸਾਖੀ ਜੀਨੀ ਹਰ ਭਗਤਾ ਕਰ ਰਾਖੀ ਆਪਣੇ ਦੀਨੀ ਨਾਮ ਵਡਾਈ ਜਿਨ ਜਿਨ ਕਰੀ ਅਵਗਿਆ ਜਨ ਕੀ ਤੇ ਤੈਂ ਦੀਏ ਰੁੜਾਈ ਮੁਕਤ ਭਏ ਸਾਧ ਸੰਗਤ ਕਰ ਤਿਨ ਕੇ ਅਵਗਨ ਸਭ ਪਰ ਹਰਿਆ ਤਿਨ ਕੋ ਦੇਖ ਭਏ ਕਿਰਪਾਲਾ ਤਿਨ ਭਾਵ ਸਾਗਰ ਤਰਿਆ ਹਮ ਨਾਨੇ ਨੀਚ ਤੁਮੇ ਵੱਡ ਸਾਹਿਬ ਕੁਦਰਤ ਕੌਣ ਵਿਚਾਰਾ ਮਨ ਤਨ ਸੀਤਲ ਗੁਰ ਦਰਸ ਦੇਖੇ ਨਾਨਕ ਨਾਮ ਆਧਾਰਾ ਸਾਰਗ ਮਹੱਲਾ ਪੰਜਵਾ ਅਸ਼ਟਪਦੀ ਘਰ 6 ਵਾ 1 ਓ ਅੰਕਾਰ ਸਤ ਗੁਰ ਪ੍ਰਸਾਦ ਅਗਮ ਅਗਾਦ ਸੁਨਹੁ ਜਨ ਕਥਾ ਪਾਰ ਬ੍ਰਹਮ ਕੀ ਅਚਰਜ ਸਬਾ ਰਹਾਉ ਸਦਾ ਸਦਾ ਸਤਿਗੁਰ ਨਮਸਕਾਰ ਗੁਰ ਕਿਰਪਾ ਦੇ ਗੁਣ ਗਾਏ ਅਪਾਰ ਮਾਨ ਭੀਤਰ ਹੋਵੇ ਪਰਗਾਸ ਗਿਆਨ ਅੰਜਨ ਅਗਿਆਨ ਬਿਨਾਸ ਮਿਤਨ ਮਿਤ ਨਾਹੀ ਜਾ ਕਾ ਵਿਸਥਾਰ ਸੋਭਾ 타 ਕੀ ਅપર ਅਪਾਰ ਅਨਕ ਰੰਗ ਜਾਕੇ ਗਨੇ ਨਾ ਜਾਹੀ ਸੋਗ ਹਰਖ ਦੋਹੁ ਮਹਿ ਨਾਹੀ ਅਨਕ ਬ੍ਰਹਮੇ ਜਾ ਕੇ 베ਦ ਧੁਨ ਕਰਹਿ ਅਨਕ ਮਹੇਸ਼ ਬੈਸ ਧਿਆਨ ਧਰਹਿ ਅਨਕ ਪੁਰਖ ਅੰਸਾ ਅਵਤਾਰ ਅਨਕ ਇੰਦਰ ਊਬੇ ਦਰਬਾਰ ਅਨਕ ਪਵਨ ਪਾਵਕ ਅਰ ਨੀਰ ਅਨਕ ਰਤਨ ਸਾਗਰ ਦਦ ਖੀਰ ਅਨਕ ਸੂਰ ਸਸੀਰ ਨਖਿਆਤ ਅਨਕ ਦੇਵੀ ਦੇਵਾ ਬਹੁ ਪਾਂਤ ਅਨਕ ਬਸਦਾ ਅਨਕ ਕਾਮ ਤੀਨ ਅਨਕ ਪਾਰ ਜਾਤ ਅਨਕ ਮੁਖ ਬੇਨ ਅਨਕ ਆਕਾਸ ਅਨਕ ਪਾਤਾਲ ਅਨਕ ਮੁਖੀ ਜਪਿਐ ਗੋਪਾਲ ਅਨਕ ਸ਼ਾਸਤਰ ਸਿਮਰਤ ਪੁਰਾਨ ਅਨਕ ਜੁਗਤ ਹੋਵਤ ਬਖੀਆਨ ਅਨਕ ਸਰੋਤੇ ਸੁਨਹਿ ਨਿਧਾਨ ਸਰਬਜੀ ਪੂਰਨ ਭਗਵਾਨ ਅਨਕ ਧਰਮ ਅਨਕ ਕੋ ਮੇਰ ਅਨਕ ਵਰਨ ਅਨਕ ਕਨਕ ਸੁਮੇਰ ਅਨਕ ਸੇਖ ਨਵ ਤਨ ਨਾਮ ਲੇਹ ਪਾਰ ਬ੍ਰਹਮ ਕਾ ਅੰਤ ਨ ਤੇਹ ਅਨਕ ਪੁਰੀਆ ਅਨਕ ਤਹਿ ਖੰਡ ਅਨਕ ਰੂਪ ਰੰਗ ਬ੍ਰਹਮੰਡ ਅਨਕ ਬਨਾ ਅਨਕ ਫਲ ਮੂਲ ਆਪਹਿ ਸੂਖਮ ਆਪਹਿ ਅਸਥੂਲ ਅਨਕ ਜੁਗਾਦ ਦਿਨਸ ਅਰ ਰਾਤ ਅਨਕ ਪਰਲੋ ਅਨਕ ਉਤਪਾਤ ਅਨਕ ਜੀ ਆ ਜਾ ਕੇ ਗਰੇ ਮਾਹੀ ਰਮਤਿ ਰਾਮ ਪੂਰਨ ਸਰਬ ਠਾਈ ਅਨਕ ਮਾਇਆ ਜਾ ਕੀ ਲਖੀ ਨ ਜਾਏ ਅਨਕ ਕਲਾ ਖਿਲੇ ਹਰ ਰਾਇ ਅਨਕ ਧੁਨਤ ਲਲਤ ਸੰਗੀਤ ਅਨਕ ਗੁਪਤ ਪ੍ਰਗਟੇ ਤਹ ਚੀਤ ਸਬ ਤੇ ਊਚ ਭਗਤ ਜਾ ਕੈ ਸੰਗ ਆਠ ਪਹਿਰ ਗੁਨ ਗਾਵੇ ਰੰਗ ਅਨਕ ਅਨਾਹਦ ਆਨੰਦ ਝੁਨਕਾਰ ਓ ਆ ਰਸ ਕਾ ਕਸ਼ ਅੰਤ ਨ ਪਾਰ ਸਤ ਪੁਰਖ ਸਤ ਅਸਥਾਨ ਊਜ ਤੇ ਊਚ ਨਿਰਮਲ ਨਿਰਵਾਨ ਆਪਣਾ ਕੀਆ ਜਾਣੈ ਆਪ ਆਪੇ ਘਟ ਘੜ ਰਹਿਓ ਬਿ ਆਪ ਕਿਰਪਾ ਨਿਹਾਲ ਨਾਨਕ ਦਇਾਲ ਜਿਨ ਜਪਿਆ ਨਾਨਕ ਤੇ ਭਏ ਨਿਹਾਲ ਸਾਰਗ ਸ਼ੰਤ ਮਹੱਲਾ ਪੰਜਵਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਭ ਦੇਖੀਐ ਅਨ ਭੈ ਕਾ ਦਾਤਾ ਘਟ ਘਟ ਪੂਰਨ ਹੈ ਅਲ ਪਤਾ ਘਟ ਘਟ ਪੂਰਨ ਕਰ ਵਿਸਥੀਰਨ ਜਲਤ ਰੰਗ ਜਿਉ ਰਚਨ ਕੀਆ ਹਬ ਰਸਮਾਣੇ ਭੋਗ ਕਟਾਣੇ ਆਨ ਨਬੀਆ ਕੋ ਥੀਆ ਹਰ ਰੰਗੀ ਇਕ ਰੰਗੀ ਠਾਕੁਰ ਸਤ ਸੰਗ ਪ੍ਰਭ ਜਾਤਾ ਨਾਨਕ ਦਰਸ ਲੀਨਾ ਜੋ ਜਲ ਮੀਨਾ ਸਭ ਦੇਖੀਐ ਅਨ ਭੈ ਕਾ ਦਾਤਾ ਕੌਣ ਉਪਮਾ ਦੇਉ ਕਵਨ ਬਡਾਈ ਪੂਰਨ ਪੂਰ ਰਿਹਾ ਸ੍ਰਬ ਠਾਈ ਪੂਰਨ ਮਨ ਮੋਹਨ ਘਟ ਘਟ ਸੋਹਨ ਜਬ ਖਿੰਚੈ ਤਬ ਛਾਈ ਕਿਉ ਨ ਅਰਧੋ ਮਿਲ ਕਰ ਸਦ ਹੋ ਘਰੀ ਮੋਹਤਕ ਬੇਲਾ ਆਈ ਅਰਥ ਦਰਬ ਸਭ ਕੋ ਕਿਛ ਦੀਸੈ ਸੰਗ ਨ ਕਛੂ ਜਾਈ ਅਰਥ ਦਰਬ ਸਭ ਜੋ ਕਿਛ ਦੀਸੈ ਸੰਗ ਨ ਕਛੂ ਜਾਈ ਕਹੋ ਨਾਨਕ ਹਰ ਹਰ ਆਰਾਦੋ ਕਵਨ ਉਪਮਾ ਦੇਓ ਕਵਨ ਬਡਾਈ ਪੂਛੋ ਸੰਤ ਮੇਰੋ ਠਾਕੁਰ ਕੈਸਾਹੀ ਉਹ ਆਰਾਪੋ ਦੇਹ ਸਦੇਸਾ ਦੇਹ ਸਦੇਸਾ ਪ੍ਰਭ ਜੀ ਓ ਕੈਸਾ ਕਹਿ ਮੋਹਨ ਪਰਵੇਸਾ ਅੰਗ ਅੰਗ ਸੁਖਦਾਈ ਪੂਰਨ ਬ੍ਰਹਮਾਈ ਥਾਨ ਥਾਨੰਤਰ ਦੇਸਾ ਬੰਦਨ ਤੇ ਮੁਕਤਾ ਘਟ ਘਟ ਜੁਗਤਾ ਕਹਿ ਨਾ ਸਕੋ ਹਰ ਜੈਸਾ ਦੀਖ ਚਰਿਤ ਨਾਨਕ ਮਨ 모ਹਯੋ ਪੁੱਛੈ ਦੀਨ ਮੇਰੋ ਠਾਕੁਰ ਕੈਸਾ ਕਰ ਕਿਰਪਾ ਆਪਣੀ ਪਹਿ ਆਇਆ ਧੰਨ ਸੁਰਦਾ ਜਿਹੇ ਚਰਨ ਬਸਾਇਆ ਚਰਨ ਬਸਾਇਆ ਸੰਤ ਸੰਗਾਇਆ ਅਗਿਆਨ ਅੰਧੇਰ ਗਵਾਇਆ ਭਇਆ ਪ੍ਰਗਾਸ ਹਿਰਦੈ ਉਲਾਸ ਪ੍ਰਭ ਲੋੜੀਦਾ ਪਾਇਆ ਦੁਖ ਨਾ ਠਾ ਸੁਖ ਘਰ ਮਹਿ ਬੂਠਾ ਮਹਾ ਆਨੰਦ ਸਹਿਜਾਇਆ ਕਹੋ ਨਾਨਕ ਮੈਂ ਪੂਰਾ ਪਾਇਆ ਕਰ ਕਿਰਪਾ ਆਪਣੇ ਬਹਿ ਆਇਆ ਸਾਰੰਗ ਕੀ ਵਾਰ ਮਹੱਲਾ ਚੌਥਾ ਰਾਏ ਮਹਿਮੇ ਹਸਨੇ ਕੀ ਧੁਨ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਦੂਜਾ ਗੁਰ ਕੁੰਜੀ ਪਾਹੁ ਨਿਵਲ ਮਨ ਕੋਠਾ ਤਨ ਛਤ ਨਾਨਕ ਗੁਰ ਬਿਨ ਮਨ ਕਾ ਤਾਕ ਨ ਉਗੜੈ ਅਵਰਨ ਕੁੰਜੀ ਹੱਥ ਮਹੱਲਾ ਪਹਿਲਾ ਨਾ ਪੀਜੈ ਰਾਗੀ ਨਾਦੀ ਬੇਦ ਨਾ ਪੀਜੈ ਸੁਰਤੀ ਗਿਆਨੀ ਜੋਗ ਨਾ ਪੀਜੈ ਸੋਗੀ ਕੀ ਤੈਜ ਰੋਜ ਨਾ ਪੀਜੈ ਰੂਪੀ ਮਾਲੀ ਰੰਗ ਨਾ ਪੀਜੈ ਤੀਰਥ ਪਵਿਆ ਨੰਗ ਨਾ ਪੀਜੈ ਦਾਤੀ ਕੀ ਤੈ ਪੁਨ ਨਾ ਪੀਜੈ ਬਾਹਰ ਬੈਠਿਆ ਸੁੰਨ ਨਾ ਪੀਜੈ ਭੇਡ ਮਰਹਿ ਭੇਡ ਸੂਰ ਨਭੀ ਜੈ ਕੀਤੇ ਹੋ ਵਹਿ ਧੂੜ ਲੇਖਾ ਲਿਖਿਆ ਮਨ ਕਹਿ ਪਾਈ ਨਾਨਕ ਭੀਜੈ ਸਾਚੈ ਨਾਏ ਮਹੱਲਾ ਪਹਿਲਾ ਨਾ ਬਚੇ ਘਟਕਾ ਕਰੇ ਵਿਚਾਰ ਨਿਸ ਦਿਨ ਉਚਰੈ ਭਾਰ ਅਠਾਰ ਤਿਨ ਪੀ ਅੰਤ ਨ ਪਾਇਆ ਤੋਹੇ ਨਾਮ ਬਿਹੂਣ ਮੁਕਤ ਕਿਉ ਹੋਏ ਨਾਬ ਵਸਤ ਬ੍ਰਹਮੈ ਅੰਤ ਨ ਜਾਣਿਆ ਗੁਰਮੁਖ ਨਾਨਕ ਨਾਮ ਪਛਾਣਿਆ ਪੌੜੀ ਆਪੇ ਆਪ ਨਿਰੰਜਨਾ ਜਿਨੇ ਆਪ ਊਪਾਇਆ ਆਪੇ ਖੇਲ ਰਚਾਇਓਨ ਸਭ ਜਗਤ ਸਬਾਇਆ ਤ੍ਰੈ ਗੁਣ ਆਪ ਸਿਰਜਣ ਮਾਇਆ ਮੋਹ ਬਧਾਇਆ ਗੁਰ ਪ੍ਰ사ਦੀ ਉਬਰੇ ਜਿਨ ਭਾਣਾ ਪਾਇਆ ਨਾਨਕ ਸੱਚ ਵਰਤਦਾ ਸਭ ਸੱਚ ਸਮਾਇਆ ਸਲੋਕ ਮਹੱਲਾ ਦੂਜਾ ਆਪੁ ਉਪਾਇ ਨਾਨਕਾ ਆਪੇ ਰਖੈ ਵੇਕ ਮੰਦਾ ਕਿਸਨੋ ਆਕੀਐ ਜਾਂ ਸਭਨਾ ਸਾਹਿਬ ਏਕ ਸਭਨਾ ਸਾਹਿਬ ਏਕ ਹੈ ਵੇਖੈ ਧੰਦੇ ਲਾਈ ਕਿਸੈ ਤੋੜਾ ਕਿਸੈ ਅਗਲਾ ਖਾਲੀ ਕੋਈ ਨਾ ਹੈ ਆਵਹਿ ਨੰਗੀ ਜਾਹਿ ਨੰਗੀ ਵਿਚੇ ਕਰਹਿ ਵਿਥਾਰ ਨਾਨਕ ਹੁਕਮ ਨ ਜਾਣੀਐ ਅੱਗੇ ਕਾਈ ਕਾਰ ਮਹੱਲਾ ਪਹਿਲਾ ਜਿਨ ਸਥਾਪ ਜੀਆ ਕੋ ਭੇਜੈ ਜਿਨ ਸਥਾਪ ਲੈ ਜਾਵੈ ਆਪੇ તાਪ ਉਧਾਪੈ ਆਪੇ ਏਤੇ ਵੇਸ ਕਰਾਵੇ ਜੀਤੇ ਜੀ ਫਿਰੈ ਔਦੂਤੀ ਆਪੇ ਭਿਖਿਆ ਪਾਵੇ ਲੇਖ ਬੋਲਣ ਲੇਖੈ ਚੱਲਣ ਕਾਇਤ ਕੀ ਚਹਦਾਵੇ ਮੂਲ ਮਤ ਮੂਲ ਮਤ ਪਰਵਾਣਾ ਇਹੋ ਨਾਨਕ ਆਖ ਸੁਣਾਇ ਕਰਣੀ ਉੱਪਰ ਹੋਇ ਤਪਾਵਸ ਜੇ ਕੋ ਕਹਿ ਕਹਾਏ ਪੌੜੀ ਗੁਰਮੁਖ ਚਲਤ ਰਚਾਏ ਓਨ ਗੁਣ ਪ੍ਰਗਟਿ ਆਇ ਪ੍ਰਗੁਰ ਬਾਣੀ ਸਦ ਉਚਰੈ ਹਰ ਮਨ ਵਸਾਇਆ ਸਕਤ ਗਈ ਪ੍ਰਮ ਕਟਿਆ ਸਿਵ ਜੋਤ ਜਗਾਇਆ ਜਿਨ ਕੈ ਪੋਤੈ ਪੁੰਨ ਹੈ ਗੁਰਪੁਰਖ ਬਿਲਾਇਆ ਨਾਨਕ ਸਹਜੇ ਮਿਲ ਰਹੇ ਹਰ ਨਾਮ ਸਮਾਇਆ ਸੋ ਲੋਕ ਮਹੱਲਾ ਦੂਜਾ ਸਾਹ ਚੱਲੇ ਵਣ ਜਾਰਿਆ ਲਿਖਿਆ ਦੇਵੈ ਨਾਲ ਲਿਖੇ ਉੱਪਰ ਹੁਕਮ ਹੋਏ ਲਈਐ ਵਸਤ ਸੰਭਾਲ ਵਸਤ ਲਈ ਵਣ ਜਾ ਰਹੀ ਵਖਰ ਬੱਦਾ ਪਾਈ ਕੇਈ ਲਾ ਲੈ ਚੱਲੇ ਇਕ ਚੱਲੇ ਮੂਲ ਗਵਾਏ ਥੋੜਾ ਕਿਨੈ ਨਾ ਮੰਗੇਉ ਕਿਸ ਕਹੀਐ ਸਾबास ਨਦਰ ਤਿਨਾ ਕਉ ਨਾਨਕਾ ਜੇ ਸਾਬਤ ਲਾਈ ਰਾਸ ਮਹੱਲਾ ਪਹਿਲਾ ਜੋੜ ਜੋੜ ਵਿਛੜੇ ਵਿਛੜ ਜੁੜੇ ਜੀਵ ਜੀਵ ਮੋਏ ਮੋਏ ਜੀਵੇ ਕੀਤਿਆਂ ਕੇ ਬਾਪ ਕੀਤਿਆਂ ਕੇ ਬੇਟੇ ਕੀਤੇ ਗੁਰ ਚੇਲੇ ਹੂਏ ਆਗੇ ਪਾਛੇ ਗਣਤ ਨ ਆਵੇ ਕਿਆ ਜਾਤੀ ਕਿਆ ਹੁਣ ਹੂਏ ਸਭ ਕਰਣਾ ਕਿਰਤ ਕਰ ਲਿਖੀ ਐ ਕਰ ਕਰ ਕਰਤਾ ਕਰੇ ਕਰੇ ਮਨ ਮੁਖ ਮਰੀਏ ਗੁਰਮੁਖ ਤਰੀਏ ਨਾਨਕ ਨਜ਼ਰੀ ਨਦਰ ਕਰੇ ਪੌੜੀ ਮਨ ਮੁਖ ਦੂਜਾ ਪਰਮ ਹੈ ਦੂਜੈ ਲੋਭਾਇਆ ਕੂੜ ਕਪਟ ਕਮਾਵਦੇ ਕੂੜੋ ਆ ਲਾਇਆ ਪੁੱਤਰ ਕਲਤਰ 모ਹਿਤ ਹੈ ਸਭ ਦੁਖ ਸਬਾਇਆ ਜਮਦਰ ਬੱਦੇ ਮਾਰਿਐ ਪਰਮਹਿ ਪਰਮਾਇਆ ਮਨ ਮੁਖ ਜਨਮ ਗਵਾਇਆ ਨਾਨਕ ਹਰ ਪਾਇਆ ਸਲੋਕ ਮਹੱਲਾ ਦੂਜਾ ਜਿਨ ਵਡਿਆਈ ਤੇਰੇ ਨਾਮ ਕੀ ਤੇ ਰੱਤੇ ਮਨ ਮਾਹਿ ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੇ ਨਾਨਕ ਅੰਮ੍ਰਿਤ ਮਨੈ ਮਾਹੀ ਪਾਈਐ ਗੁਰ ਪ੍ਰਸਾਦ ਤਿਨੀ ਪੀਤਾ ਰੰਗ ਸਿਓ ਜਿਨ ਕਉ ਲਿਖਿਆ ਆਦ ਮਹੱਲਾ ਦੂਜਾ ਕੀਤਾ ਕਿਆ ਸਾਲਾਹੀਐ ਕਰੇ ਸੋਇ ਸਾਲਾਹੀ ਨਾਨਕ ਏਕੀ ਬਾਹਰਾ ਦੂਜਾ ਅਰਦਾਤਾ ਨਾਹੀ ਕਰਤਾ ਸੋ ਸਲਾਹੀਐ ਜਿਨ ਕੀਤਾ ਆਕਾਰ ਦਾਤਾ ਸੋ ਸਲਾਹੀਐ ਜੇ ਸਭ ਸਹਿ ਦੇ ਆਧਾਰ ਨਾਨਕ ਆਪ ਸਦੀਵ ਹੈ ਪੂਰਾ ਜਿਸ ਪੰਡਾਰ ਵੱਡਾ ਕਰ ਸਲਾਹੀਐ ਅੰਤ ਨ ਪਾਰਾ ਵਾਰ ਪਉੜੀ ਹਰ ਕਾ ਨਾਮ ਨਿਧਾਨ ਹੈ ਸੇਵੈ ਸੁਖ ਪਾਈ ਨਾਮ ਨਿਰੰજન ਉਚਰਾ ਪਤ ਸਿਓ ਕਰ ਜਾਈ ਗੁਰਮੁਖ ਬਾਣੀ ਨਾਮ ਹੈ ਨਾਮ ਰਿਦੈ ਵਸਾਈ ਮਤ ਪੰਖੇ ਰੂਹ ਵਸ ਹੋਏ ਸਤ ਗੁਰੂ ਧਿਆਈ ਨਾਨਕ ਆਪ ਦਿਆਲ ਹੋਏ ਨਾਮੇ ਲਿਵ ਲਾਈ ਸਲੋਕ ਮਹਲਾ ਦੂਜਾ ਤਿਸ ਸਿਓ ਕੈਸਾ ਬੋਲਣਾ ਜੇ ਆਪੇ ਜਾਣੇ ਜਾਣ ਚੀਰੀ ਜਾ ਕੀ ਨਾ ਫਿਰੈ ਸਾਹਿਬ ਸੋ ਪਰਵਾਣ ਚੀਰੀ ਜਿਸ ਕੀ ਚੱਲਣਾ ਮੀਰ ਮਲਕ ਸਲਾਰ ਜੋ ਤਿਸ ਭਾਵੇਂ ਨਾਨਕਾ ਸਾਈ ਭਲੀਕਾਰ ਜਿਨਾਂ ਚੀਰੀ ਚੱਲਣਾ ਹੱਥ ਤਿਨਾਂ ਕਿਛ ਨਾਹੀ ਸਾਹਿਬ ਕਾ ਫੁਰਮਾਨ ਹੋਇ ਉੱਠੀ ਕਰ ਲੈ ਪਾਹੀ ਜੇ ਹਾ ਜੀ ਰੀ ਲਿਖਿਆ ਤੇ ਹਾ ਹੁਕਮ ਕਮਾਹੇ ਕੱਲਿ ਆਵਹਿ ਨਾਨਕਾ ਸਦੈ ਉਠੀ ਜਾਹੇ ਮਹੱਲਾ ਦੂਜਾ ਸਿਫਤ ਜਿਨਾਂ ਕੋ ਬਖਸੀਐ ਸੇਈ ਪੋਤੇਦਾਰ ਕੁੰਜੀ ਜਿਨਕੋ ਦਿੱਤੀਆ ਤਿਨਾਂ ਮਿਲੇ ਪੰਡਾਰ ਜਹ ਪੰਡਾਰੀ ਹੂ ਗੁਣ ਨਿਕਲ ਹੈ ਤੇ ਕੀ ਹੈ ਪਰਵਾਣ ਨਦਰ ਦਿਨਾ ਕੋ ਨਾਨਕਾ ਨਾਮ ਜਿਨਾ ਨੀਸਾਨ ਪੌੜੀ ਨਾਮ ਨਰੰਜਨ ਨਿਰਮਲਾ ਸੁਣਿਆ ਸੁਖ ਹੋਈ ਸੁਣ ਸੁਣ ਮਨ ਵਸਾਈਐ ਬੂਝੈ ਜਨ ਕੋਈ ਬਹਿਦਿਆ ਉਠਦਿਆ ਨ ਬਿਸਰੈ ਸਾਚਾ ਸਚ ਸੋਈ ਭਗਤਾ ਕਉ ਨਾਮ ਆਧਾਰ ਹੈ ਨਾਮੇ ਸੁਖ ਹੋਈ ਨਾਨਕ ਮਨ ਤਨ ਰਵ ਰਿਆ ਗੁਰਮਖ ਹਾਰ ਸੋਈ ਸਲੋਕ ਮਹੱਲਾ ਪਹਿਲਾ ਨਾਨਕ ਤੁਲੀ ਇਹ ਤੋਲ ਜੇ ਜੀਵ ਪਛੈ ਪਾਈਐ ਇੱਕ ਨਾ ਪੁੱਜਹਿ ਬੋਲ ਜੇ ਪੂਰੇ ਪੂਰਾ ਕਰ ਮਿਲੈ ਵੱਡਾ ਆਖਣ ਭਾਰਾ ਤੋਲ ਹੋਰ ਹੌਲੀ ਮੱਤੀ ਹੌਲੇ ਬੋਲ ਧਰਤੀ ਪਾਣੀ ਪਰਬਤ ਭਾਰ ਕਿਉ ਕੰਡੈ ਤੋਲੈ ਸੁਨਿਆਰ ਤੋਲਾ ਮਾਸਾ ਰਤਕ ਪਾਈ ਨਾਨਕ ਪੁੱਛਿਆ ਦੇ ਪੁਜਾਈ ਮੂਰਖ ਅੰਦੇਆ ਅੰਦੀ ਧਾਤ ਕਹਿ ਕਹਿ ਕਹਿਣ ਕਹਾਇਨ ਆਪ ਮਹੱਲਾ ਪਹਿਲਾ ਆਖਣੇ ਔਖਾ ਸੁਨਣ ਔਖਾ ਆਖ ਨਾ ਜਾਪੀ ਆਖ ਇੱਕ ਆਖ ਆਖ ਹੈ ਸਬਦਕ ਭਾਖ ਹੈ ਅਰਧ ਉਰਧ ਦਿਨ ਰਾਤ ਜੇ ਕਿਹੋ ਹੋਏ ਤਾ ਕਿਹੋ ਦਿਸੈ ਜਾਪੈ ਰੂਪ ਨ ਜਾਤ ਸਬ ਕਾਰਣ ਕਰਤਾ ਕਰੀ ਘਟ ਔ ਘਟ ਘਟ ਥਾਪ ਆਖਣੇ ਔਖਾ ਨਾਨਕਾ ਆਖ ਨਾ ਜਾਪੈ ਆਖ ਪੌੜੀ ਨਾਇ ਸੁਣਿਆ ਮਨ ਰਹਿਸੀਐ ਨਾਮੇ ਸਾਤ ਆਈ ਨਾਇ ਸੁਣਿਆ ਮਨ ਤ੍ਰਿਪਤੀਐ ਸਭ ਦੁੱਖ ਗਵਾਈ ਨਾਇ ਸੁਣਿਆ ਨਾਉ ਊਪਜੈ ਨਾਮੇ ਵਢਿ ਆਈ ਨਾਮੇ ਹੀ ਸਭ ਜਾਤ ਪਤ ਨਾਮੇ ਗਤ ਪਾਈ ਗੁਰਮਖ ਨਾਮ ਧਿਆਈਐ ਨਾਨਕ ਲੇਵ ਲਾਈ